बिस्मिल्लाहिर्रहमानिर्रहीम, अस्सलामुअलैकुम वरहमतुल्लाही वबरकातुह। क्या हाल है, सारे ठीक ठाक हो? मैं यकीन करना कि इंशाल्लाह सारे खैर और खैरियत ना लो। सो आज ट्यूसडे ट्यूसडे को याद रहे तो टाइम हो शाम पंज तो मसे मसे कमरों वापस आया, अंदर आया। मैं असल कम छोड़ दिया, मैं तकरीबन 3:30-4:15 हो गए सन। मैं थोड़ा कम सी था, ड्यूज भी वो कम किया, तो आया घर में तो लगी हुई इसलिए मैं डाडी भूख भूख तो लगी उसी ना, सो मैं लेट करा रहा हूं। मारी गलती है अजरा, मारी गलती है। आई टोटली एग्री। तो चूजा बॉयल कर तो बैठी रहो आज कुछ ना शुरू करे हो तो क्या है, मैं वेट करे तो इंशाल्लाह नाल वीडियो भी बनी जासी, नाल माशाल्लाह खाना भी तैयार हो जासी। मैं थोड़ा जल्दी कर रहा है क्योंकि कम लेट नहीं होना चाहिए ना, तो यकीन करो थोड़ी लेट हो गई है। अच्छा अजरा चूजा ऑलरेडी संभाल के रखे ऐसी गल है, बॉयल किया उसी ठीक है। उन क्या करना है इसके, ये थोड़ा जो तेल बना तो थोड़ा फ्राई करने है पहले चूजा। तो पे गया अंदर गर्म हो गया, भाई थोड़ा जो फ्राई करना सही है। इतना नहीं फ्राई करना बिकॉज ऑलरेडी बॉइल्ड है ना। सही है, चूजा से खड़ी होगा ऐसे ले जी, सारा बॉइल्ड हो जाएगा ना। अच्छा बोटी सही, सिर्फ थोड़ा जो ना चूजे की थोड़ा फ्राई करना है क्योंकि जो ना बिस्मिल्लाहिर्रहमानिर्रहीम सारा गलिया हुआ। बिल्कुल ये गल है। ए जी हुन चूजा पे गया तेलै विच, ए होण लगया इसलै अल्हम्दुलिल्लाह फ्राई। बॉइल है, हाय हाय माशाल्लाह इतनी सोहनी कुछ बोंदी नहीं माशाल्लाह। ए चूजे की उनका ठीक है, इसने पास हो इसी पास सो मसाला बना लिया। तेल गया इसने, शो थोड़ा जब वापस बना यार, वापस बना यार ठीक है। अंदर सॉल्ट पहले बाया सी ना, आधी चम्मच मसाला चूजा बॉईल किया, जो नमक लाडी बाया ने और दी बाया सी इतना बाया सी ना। अच्छा फिर तो कौन डबल करना ना बाने ना। सही है, तेल ते हम बन गए हो प्याज। अच्छा ए हम बनना मसाला, ये गल है मसाला बनाना है। इधर जरा कुआ बनते सिंह चाहिए कि नहीं है ना। माशाल्लाह प्याज जरा हम देखो भुनो ना गया माशाल्लाह, जब तक ब्राउन होना आया तो सब खाई के ना कबाब माशाल्लाह। कबाब नाइस पता है, कबाब अजरा दिहाड़ी नाइस है, तब भी कबाब है माशाल्लाह। वो वीडियो लास्ट ना अल्हम्दुलिल्लाह वेरी नाइस माशाल्लाह। ये अलवा भी आज बनता है अजरा, माशाल्लाह। लेट तो हो गया क्योंकि मैं गड्डी जरा अंदरों, मैं दोस्त की टाइम दिते मैं ऐसा गड्डी अंदरों साफ करानी है, तो फोटो फाटो कम छोड़ा ड्यूज भरी गया, गड्डी जरा अंदरों साफ कराई, साफ कराई तो इसी वजह से मैं थोड़ा लेट हो गया। तो ए सी मेरी जरा मी कम सी जरा बहुत जरूरी सी माशाल्लाह। अच्छा नाल मर्चा तैयार हुई वा कटिया रेडी, मर्चा धनिया अदरक है, अदरक थूम टमाटर रेडी ब्लेंड हो गए ते सारे मसाले जो मसाले पाने ठीक है माशाल्लाह। ये रेडी जखनी सा कढ़ी दिया चूजे चो, माशाल्लाह। ये क्या बना गया, अदरक ते थूम टमाटर जो हड़ी ब्लैंड है, ये गल है। अच्छा सारे मसाले पाने के अंदर है, माशाल्लाह माशाल्लाह माशाल्लाह।
ਗੱਡੀ ਮੈਂ ਜੋ ਸਾਫ ਕਰਾਣੇ ਵਾਸਤੇ ਤਾਂ ਚਲਾ ਗਿਆ ਸਾਂ ਕਿਉਂਕਿ ਅਸਾਂ ਦਿਆਲਪੁਰ ਜਿਹੜਾ ਨਾ ਅਸਾਂ ਗੱਡੀ ਵਿੱਚ ਹੀ ਬੈਠੇ ਰਹਿਣੇ ਕੰਮ ਹੈ ਮਾਰਾ ਟੈਕਸੀ ਨਾ ਅਤੇ ਦਿਹਾੜੀ ਅਸਾਂ ਜਿਹੜਾ ਨਾ ਗੱਡੀ 'ਚ ਬੈਠੇ ਰਹਿਣੇ ਹਾਂ ਅਤੇ ਜਦ ਤੱਕ ਗੱਡੀ ਸਾਫ ਨਾ ਪੈਣ ਨਾ ਤਦ ਤੱਕ ਜਿਹੜਾ ਕੰਮ ਕਰਨਾ ਦਿਲ ਨਹੀਂ ਕਰਨਾ ਕਿਉਂਕਿ ਸਫਾਈ ਜਿਹੜਾ ਨਾ ਸਫਾਈ ਇਹ ਵੀ ਸੁਨਤ ਹੈ ਅਤੇ ਇਹ ਵੀ ਬਹੁਤ ਜ਼ਰੂਰੀ ਹੈ ਮਾਸ਼ਾਅੱਲਾ ਸਫਾਈ ਹੈ ਅਤੇ ਸਭ ਕੁਝ ਹੈ ਅਤੇ ਕੰਮ ਕਰਨੇ ਨਾਲ ਵੀ ਜਿਹੜਾ ਨਾ ਮਾਸ਼ਾਅੱਲਾ ਫਿਰ ਮਜ਼ਾ ਸੁਣਾ ਆਇਆ ਅਤੇ ਜਿਹੜੇ ਗਾਹਕ ਜਿਹੜਾ ਗੱਡੀ 'ਚ ਬਹਿਣੇ ਨਾ ਉਹ ਵੀ ਚੀਜ਼ ਪਸੰਦ ਕਰਨੀ ਜੇ ਤੱਕੋ ਜੀ ਗੱਡੀ ਅਲਹਮਦੁਲਿਲਾ ਕਿਤਨੀ ਸਾਫ ਹੈ ਇਹਨਾਂ ਦੀ ਅੱਛਾ ਮਸਾਲਾ ਜੀ ਹੋ ਗਿਆ ਤਿਆਰ ਅਜ਼ਲਾ ਇਜ਼ਾ ਰਾਈ ਤੁਹਾਨੂੰ ਕਿਆ ਕਰਨਾ ਗਏ ਹੋ ਇਹ ਚੂਜ਼ਾ ਜਿਹੜਾ ਬੋਇਲ ਕੀਤਾ ਸੀ ਬੋਇਲ ਕਰਨ ਤੋਂ ਬਾਅਦ ਜਿਹੜਾ ਫਰਾਈ ਕੀਤਾ ਸੀ ਠੀਕ ਹੈ ਇਹ ਪੈ ਗਿਆ ਹੁਣ ਹੰਡੀ ਵਿੱਚ ਹੰਡੀ ਚ ਬਾਈ ਕਿਆ ਇਸੀ ਹੁਣ ਕਰਨ ਲੱਗੇ ਮਿਕਸ ਹੋਇਆ ਮਸਾਲਾ ਸ਼ਲਾ ਜਿਹੜਾ ਨਾ ਸਹੀ ਬੋਠੀਆਂ ਪਰ ਚੜੀ ਜਾਏ ਇਹ ਗੱਲ ਹੈ ਸਹੀ ਜਿਹਨੂੰ ਭੁੱਜਣ ਹੋਣਾ ਪਿਆ ਹੰਡੀ ਵਿੱਚ ਹੁਣ ਅਲਹਮਦੁਲਿਲਾ ਜਜ਼ਰਾ ਕਿਤਨਾ ਮਾਰਾ ਇੰਤਜ਼ਾਰ ਕਰਨਾ ਪਿਆ ਨੇ ਮਾਰੀ ਵਜ੍ਹਾ ਤੋਂ ਅਸਾਂ ਲੇਟ ਹੋ ਗਏ ਹੋ ਜੀ ਟੇਮੋ ਟੇਮ ਸਭ ਕੁਝ ਹੈ ਟੇਮੋ ਟੇਮ ਸਭ ਕੁਝ ਜੀ ਟੇਮ ਠੀਕ ਰਹਿਣਾ ਅਲਹਮਦੁਲਿਲਾ ਸਭ ਕੁਝ ਟੇਮੋ ਟੇਮ ਮਾਸ਼ਾਅੱਲਾ ਅਜ਼ਰਾ ਆਉਣ ਲੱਗੇ ਵਾ ਅਸਾਂ 6 ਵਜੇ ਚਾਹ ਪੀਣੀ ਆ ਅੱਜ ਪੀਣੀ ਪਈ ਸੀ 7 ਵਜੇ ਮਾਸ਼ਾਅੱਲਾ ਕਿਉਂਕਿ ਕੋਸ਼ਿਸ਼ ਅਸਾਂ ਇਹ ਹੀ ਹੋਣੀ ਹੈ ਅਸਾਂ ਤਕਰੀਬਨ 5-8 ਵਜੇ ਨਾਲ ਰੋਟੀ ਅਸਾਂ ਖਾਈ ਗਈ ਹੈ ਬੋਟੀਆਂ ਜਿਹੜਾ ਬੋਇਲ ਹੋਈਆਂ ਬੋਇਲ ਕਰਨੇ ਤੋਂ ਬਾਅਦ ਫਰਾਈ ਹੋਈਆਂ ਫਰਾਈ ਕਰਨ ਦੇ ਬਾਅਦ ਹੁਣ ਜਿਹੜਾ ਨਾ ਹਾਂਡੀ ਵਿੱਚ ਭੁੱਜਣੀਆਂ ਪਈਆਂ ਮਾਸ਼ਾਅੱਲਾ ਕੀ ਮਰਜ਼ੀ ਸੀ ਬਾਈ ਇਹਦੀ ਰੋਟੀ ਆਉਂਦੀ ਸੀ ਨਾ ਕੱਲ੍ਹ ਹੈ ਨਾਨ ਇਹ ਖਾਵਾਂ ਹਾਂਡੀ ਨਜ਼ਰ ਆਣੀ ਵਾ ਕਿਆ ਕਰਨੇ ਆ ਕਿ ਅਸੀਂ ਨਾਲ ਇੱਕ ਜੀ ਸਹੀ ਨਜ਼ਰ ਆਣੀ ਵਾ ਕਿਆ ਕਰਨੇ ਕਿ ਨਾਲ ਅਸਾਂ ਆਟਾ ਗੁੱਝਿਆ ਅਤੇ ਫਿਰ ਜ਼ਾਇਆ ਹੋਈ ਜਾ ਸੀ ਵਾ ਕਿਆ ਕਰਨੇ ਰੋਟੀ ਨੇ ਬਣਾਈ ਕਿੰਨੇ ਆ ਜਜ਼ਾਕੱਲਾ ਖੈਰ ਤੁਸੀਂ ਅਕਸਰ ਜਿਹੜਾ ਮਾਰਾ ਇੰਤਜ਼ਾਰ ਕੀਤਾ ਵੇਟ ਕੀਤਾ ਤੁਸਾਂ ਅੱਲਾ ਸੁਬਾਨ ਤਾਲਾ ਅੱਲਾ ਪਾਕ ਤੁਸੀਂ ਖੁਸ਼ ਰੱਖਿਆ ਅੱਲਾ ਪਾਕ ਤੁਸਾਂ ਕੀ ਬਹੁਤ ਹੈ ਅੱਲਾ ਪਾਕ ਸੁਣੀ ਹਰ ਇੱਕ ਪਰੇਸ਼ਾਨੀ ਜਿਹੜੀ ਵੀ ਪਰੇਸ਼ਾਨੀ ਕੋਈ ਵੀ ਹੈ ਅੱਲਾ ਪਾਕ ਸੁਣੀ ਪਰੇਸ਼ਾਨੀ ਦੂਰ ਕਰੇ ਮਾਸ਼ਾਅੱਲਾ ਵੇਟ ਕਰਨਾ ਪਿਆ ਜ਼ਬਰਦਸਤ ਕਰਨਾ ਜੀ ਮੈਂ ਕਿਹਾ 1.5 ਘੰਟਾ ਵੇਟ ਕਰਨਾ ਪਿਆ ਮਗਰ ਆਂਡੀ ਤੱਕ ਆਂਡੀ ਰੰਗ ਸੁਣ ਤੱਕੋ ਮਾਸ਼ਾਅੱਲਾ ਅਲਹਮਦੁਲਿਲਾ ਅਲਹਮਦੁਲਿਲਾ ਰੱਬਿਲ ਆਲਮੀਨ ਜੀ ਅੱਛਾ ਹੁਣ ਕਿਆ ਕੀਤਾ ਕਿ ਆਂਡੀ ਤਕਰੀਬਨ ਤਿਆਰ ਹੋ ਗਈ ਹੈ ਜਦ ਤੱਕ ਤਿਆਰ ਹੋਣੀ ਰੋਟੀ ਤਿਆਰ ਹੋਣੀ ਹੈ ਅਸਾਂ ਕਿਆ ਕੀਤਾ ਕਿ ਇੰਨਾ ਆਂਡੀ ਪਿੱਛੇ ਇੱਕ ਗੈਸਾਂ ਪਰ ਰੱਖੀ ਹੋਈ ਹੈ ਵਈ ਆਸਤਾ ਆਸਤਾ ਜਿਹੜਾ ਨਾ ਭੁੱਜ ਨਹੀਂ ਰਹੇ ਸੀ ਜੇ ਚੜੀ ਗਈ ਹੈ ਰੋਟੀ ਦੀ ਭੁੱਖ ਇਸਦਾ ਮਤਲਬ ਹੈ ਕਿ ਭੁੱਖ ਲਈ ਵੀ ਸੀ ਡਾਡੀ ਅੱਛਾ ਇਹ ਜੀ ਤੱਕੋ ਜੇ ਭੁੱਖ ਚੜੀ ਗਈ ਇਹ ਸੁਣੀ ਨਾ ਹੋਣਾ ਸੀ ਬੜੇ ਵਡੇਰੇ ਹੁਣ ਹੋਣੇ ਸੁਣਵਾਏ ਜੇ ਰੋਟੀ ਸੇਕਣੇ ਹੋ ਜੇ ਇਸਦੀ ਭੁੱਖ ਚੜੀ ਹੈ ਇਸਦਾ ਮਤਲਬ ਹੈ ਕਿ ਤੁਸਾਂ ਕੀ ਭੁੱਖ ਡਾੜੀ ਲੱਗੀ ਹੋਈ ਸੀ ਐਸਾ ਤੱਕ ਹੀ ਚੁੱਕੜੇ ਹੋ ਕਿ ਮੇਰੀ ਭੁੱਖ ਜੀ ਲੱਗੀ ਹੋਈ ਸੀ ਜੀ ਇਹ ਪ੍ਰੂਫ ਹੈ ਯਾਰ
ਰੋਟੀ ਪ੍ਰੂਫ ਸਾਲੇ ਵੀ ਨੇ ਕਿੰਨੀ ਪੋਟੀ ਗਈ ਵੀ ਕਿਸ ਆਪਣੇ ਨਾਲ ਚੂਜ਼ਾ ਵੀ ਤਿਆਰ ਹੋਣਾ ਪਿਆ ਇਹ ਨਾਨ ਵੀ ਜਿਹੜਾ ਅੰਦਰ ਪੇਪਰ ਗਰਮ ਕਰੀ ਰਹਿਣਾ ਗ੍ਰਾਹ ਪੜਨੀ ਮਾਸ਼ਾ ਨਾਨ ਨਾਲ ਲਾਸਾ ਸਾਲਾ ਨਾਲ ਥੋੜ੍ਹੀ ਬੋਟੀ ਹੁਣ ਟਰਾਈ ਕਰਨੇ ਆ ਪਾਣੀ ਪੀਣੀ ਯਾਦ ਹੀ ਕਰਨੀ ਬਿਸਮਿਲ੍ਲਾਹਿ ਰਹਿਮਾਨ ਰਹੀਮ ਅੱਜ ਥੋੜ੍ਹੀ ਡਿਫਰੈਂਟ ਜਿਹੀ ਬਣਦੀ ਹੈ ਮਾਸ਼ਾ ਅੱਲਾਹ ਤਾਕਿ ਸਕਦੇ ਹਾਂ ਕਿ ਮਾਸ਼ਾ ਅੱਲਾਹ ਬਿਸਮਿਲ੍ਲਾਹਿ ਰਹਿਮਾਨ ਰਹੀਮ ਅਲਹਮਦੁਲਿਲਾਹ ਰੱਬਿਲ ਆਲਮੀਨ ਜਜ਼ਾਕੱਲਾਹ ਆਲਵੇਜ਼ ਫੀ ਰੀਅਲੀ ਨਾਈਸ ਯਾ ਮਾਸ਼ਾ ਅੱਲਾਹ ਮੈਂ ਦਾ ਰਿਵਾਰਡ ਯੂ ਸੋਹਣੀ ਆਂਡੀ ਬਣਦੀ ਹੈ ਅਤੇ ਐਸੀ ਜਨਾਬ ਅੱਜ ਚਿਕਨ ਦੀ ਆਂਡੀ ਬਣਦੀ ਅੱਜ ਸੁੱਕੀ ਭੁੰਨੀ ਚਿਕਨ ਦੀ ਆਂਡੀ ਫਰਾਈਡ ਚਿਕਨ ਦੀ ਆਂਡੀ ਮਾਸ਼ਾ ਅੱਲਾਹ ਅਤੇ ਹੁਣ ਖਾਣਾ ਕਰਨਾ ਇੱਥੇ ਹੁਣ ਮੁਕੰਮਲ ਅਤੇ ਜ਼ਿੰਦਗੀ ਰਹੀ ਅਤੇ ਇਨਸ਼ਾਅੱਲਾ ਹੁਣ ਮਿਲਸਾਂ ਅਗਲੇ ਵਲੋਗ ਵਿੱਚ ਆਪਣਾ ਖਿਆਲ ਰੱਖਿਆ ਹੈ ਫੈਮਿਲੀ ਦਾ ਖਿਆਲ ਰੱਖਿਆ ਹੈ ਮਿੱਕੀ ਅਤੇ ਮਾਰੀ ਫੈਮਿਲੀ ਕੀ ਦੁਆਵਾਂ ਯਾਦ ਰੱਖਿਆ ਹੈ ਅੱਲਾਹ ਹਾਫਿਜ਼।